ਇੱਕ ਸਤਿਕਾਰਯੋਗ ਸ਼ਖਸੀਅਤ ਮਾਤਾ ਗੁਰਮੇਜ ਕੌਰ ਸੁਪਤਨੀ ਸਰਦਾਰ ਗੁਰਮੇਲ ਸਿੰਘ ਕੰਗੂ ਬੀਤੇ ਦਿਨੀ ਪਰਮਾਤਮਾ ਪਾਸੋਂ ਬਖਸ਼ੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਖਰਚਦੇ ਹੋਏ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਮਾਤਾ ਗੁਰਮੇਜ ਕੌਰ ਦਾ ਜਨਮ ਆਜ਼ਾਦੀ ਘੁਲਾਟ ਬਾਬਾ ਬਾਲ ਸਿੰਘ ਉੱਪਲ ਪਰਿਵਾਰ ਦੇ ਨੰਬਰਦਾਰ ਜੋਗਿੰਦਰ ਸਿੰਘ ਉੱਪਲ ਦੇ ਘਰ ਪਿੰਡ ਬੀਰ ਪਿੰਡ ਜ਼ਿਲ੍ਹਾ ਜਲੰਧਰ ਵਿਖੇ ਹੋਇਆ ਅਤੇ ਦੋ ਭਰਾਵਾਂ ਦੀ ਇਕਲੌਤੀ ਛੋਟੀ ਭੈਣ ਹੋਣ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਬਹੁਤ ਹੀ ਚਾਵਾਂ ਨਾਲ ਹੋਇਆ। ਉਹਨਾਂ ਦੀ ਸ਼ਾਦੀ ਚੰਨਣ ਸਿੰਘ ਭੰਗੂ ਪਰਿਵਾਰ 'ਚ ਪੰਜ ਭਰਾਵਾਂ ਵਿੱਚ ਸਭ ਤੋਂ ਵੱਡੇ ਬੇਟੇ ਗੁਰਮੇਲ ਸਿੰਘ ਨਾਲ ਹੋਈ। ਉਹਨਾਂ ਨੂੰ ਪੇਕਿਆਂ ਦੇ ਉੱਪਲ ਪਰਿਵਾਰ ਵਿੱਚ ਚੰਗੇ ਸੰਸਕਾਰ ਮਿਲਣ ਨਾਲ ਆਪ ਦਾ ਸੁਭਾਅ ਹਸਮੁੱਖ ਅਤੇ ਮਿਲਾਪੜਾ ਸੀ, ਜਿਸ ਕਰਕੇ ਉਹਨਾਂ ਸਾਰੇ ਪਰਿਵਾਰ ਨੂੰ ਇੱਕੋ ਲੜੀ ਵਿੱਚ ਪਰੋ ਕੇ ਰੱਖਣ ਦਾ ਅਹਿਮ ਯੋਗਦਾਨ ਪਾਇਆ। ਉਹਨਾਂ ਦੀ ਫੁਲਵਾੜੀ 'ਚ ਦੋ ਬੇਟੇ ਅਤੇ ਇੱਕ ਬੇਟੀ ਨੂੰ ਵਧੀਆ ਸੰਸਕਾਰ ਦੇ ਕੇ ਸਮਾਜ ਦੇ ਹਾਨੀ ਬਣਾਇਆ। ਮਾਤਾ ਗੁਰਮੇਜ ਕੌਰ ਸੰਖੇਪ ਬਿਮਾਰੀ ਪਿੱਛੋਂ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ। ਮਾਤਾ ਗੁਰਮੇਜ ਕੌਰ ਆਪਣੇ ਪਿੱਛੇ ਆਪਣੇ ਪਰਿਵਾਰ ਵਿੱਚ ਸਪੁੱਤਰ ਬਲਜਿੰਦਰ ਸਿੰਘ, ਨੂੰਹ ਬਲਵੀਰ ਕੌਰ, ਸਪੁੱਤਰ ਕੁਲਵੰਤ ਸਿੰਘ, ਨੂੰਹ ਸਵਰਗੀ ਪਰਮਜੀਤ ਕੌਰ, ਸਪੁੱਤਰੀ ਜਸਵਿੰਦਰ ਕੌਰ, ਦਾਮਾਦ ਗੁਰਪਾਲ ਸਿੰਘ ਸੰਧੂ ਅਤੇ ਸਮੂਹ ਪੰਗੂ ਅਤੇ ਉੱਪਰ ਪਰਿਵਾਰ ਨੂੰ ਛੱਡ ਗਏ। ਇਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਰੱਖੇ ਗਏ ਸਹਿਜਪਟ ਸਾਹਿਬ ਦੇ ਪਾਠ ਦੇ ਭੋਗ 25 ਜੂਨ 2017 ਦਿਨ ਐਤਵਾਰ GST ਰਿਜ਼ੋਰਟ ਬਾਦਸ਼ਾਹਪੁਰ ਤਹਿਸੀਲ ਪਾਤਲਾ ਜ਼ਿਲ੍ਹਾ ਪਟਿਆਲਾ ਵਿਖੇ ਪਾਏ ਗਏ। ਇਹਨਾਂ ਦੇ ਪਰਿਵਾਰ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ ਗਿਆ। ਮਾਤਾ ਜੀ ਲਈ ਵਾਹਿਗੁਰੂ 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 ਭਾਈ ਪ੍ਰਾਪਤ ਮਨੁੱਖ ਦੇ ਹੋਈਆ ਵਾਹਿਗੁਰੂ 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 ਇੱਕ ਦਿਨ ਸੈ ਇੱਕ ਅਸਤਿਰ ਮਾਨ ਅਚਰਜ ਲਖਿਓ ਨਾ ਜਾਈ ਸਾਧੋ ਰਚਨਾ ਰਾਮ ਬਨਾਈ ਸਾਧੋ ਰਚਨਾ ਸਾਧੋ ਰਚਨਾ ਸਾਧੋ ਰਚਨਾ ਰਾਮ ਬਨਾਈ ਜੋਤੀ ਮੈਂ ਜੋ
करता
तेरे सब कुछ है जिस देने को पावे सदा सिख सलामत नाम मनुष्य नाम जिन के मन वसिया जुड़ो जी नानक सच्चे साहिब क्या नहीं पर तेरे सब नाम मेरा यादा लो लहा सच नाम यादा मेरा जिन पुत्ता सब गवाया कर शाम सुख मन आई बसिया जिन इच्छा सब पुजानिया सदा कुर्बान पिता गुरु भेटो जिस दिया ने बढ़िया सुनो संतो शब्द करो प्यारो सच्चा नाम धरो पंच पंच शब्द जित कर सपाके कर सपाके शब्द वाजे कलर जित कर तालिया पंच दूत तुम वास की देखाई कंठ कुमारिया तुझ कर्म पाया तुझ जिता से नाम हर के सुख हो तिपकर अनुवाजे मन सुनो बट पापियो सगल मनोरथ पूरे पार ब्रह्म ब्रह्म पाया उतरे सगल कसूरे दुख रोग संताप उतरे सोने सती माणे संत सजन प्रेम सरसे पूरे उनके जाने पवने गुरु पाणी पिता माता तरज महाता दिवस रात गुण करी दया खेल जग चंगियां बुरियां वच करम दूर करमी आपो आपणी तुद तक अरदास मारी जियो पिंड सब तेरा कहो नानक सब तेरी उड़ियाई कोई नाम ना जाने मेरा एक ओंकार वाहिगुरु जी की फतेह श्री भगवती जी सहाय वाह श्री भगवती जी की पातशाही दसवीं प्रथम भगवती सिमरत गुरु नानक ने ध्याए फिर अंत गुरु ते अरदास राम दास तैं हुई सहाय अर्जन हर गोबिंद सिमरो श्री हर राय श्री हर कृष्ण ध्याई है जिस पिठ है सब दुख जाए एक बहादुर सिमरै करण नितता वह ताए सब थाई हुए सहाय दसवीं पातशाह गुरु गोबिंद सिंह जी सब थाई हुए सहाय दसां पातशाहियां दी जो श्री गुरु ग्रंथ साहिब जी के पाठ दर का धन गुरु पातशाह जी बोलो रे ਪੰਜਾਂ ਪਿਆਰੇ ਰੰਗ ਨਾ ਪੁੰਗ ਹੁਕੀ ਵਾਰੀ ਆਪੂ ਆਪਣੀ ਕੋਈ ਨਾ ਬੰਧੇ ਧੀ ਤੇ ਮਾਂ ਵਾਕ ਅਨੁਸਾਰ ਜੇ ਹਾਚੀ ਲਿਖਿਆ ਤੇ ਹੱਥ ਮੁਕਮਾਏ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਤੇ ਮਾਂ ਵਾਕ ਅਨੁਸਾਰ ਸਤਿਗੁਰ ਜੀ ਆਪ ਦੀ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਨੂੰ ਭੋਗਦੇ ਹੋਏ ਮਾਤਾ ਗੁਰਮੀਤ ਕੌਰ ਜੀ ਬੀਤੇ ਸਮੇਂ ਵਿੱਚ ਪਾਤਸ਼ਾਹ ਜੀ ਆਪ ਦੇ ਹੁਕਮ ਅਨੁਸਾਰ ਅਕਾਲ ਚਲਾਣਾ ਕਰਦੇ ਸੀ ਪਾਤਸ਼ਾਹ ਜੀ ਉਹਨਾਂ ਦੇ ਪਾਤਸ਼ਾਹ ਜੀ ਨੂੰ ਪਰਮਾਤਮਾ ਦਾ ਭਾਣਾ ਮੰਨਣ ਵਾਸਤੇ ਆਪ ਜੀ ਦਾ ਹੁਕਮ ਮੰਨਣ ਵਾਸਤੇ ਭਾਣੇ ਹਿੱਤ ਭਾਈ ਗੁਰਮੀਤ ਸਿੰਘ ਸਮੁੱਚੇ ਪਰਿਵਾਰ ਨੇ ਮਿਲ ਕੇ ਗਏ ਲਿਖੇ ਸਹਿਜ ਪਾਠਾਂ ਦੀ ਰੁਕਤਾ ਕਰਵਾਈ ਸੀ ਅੰਮ੍ਰਿਤ ਦੇ ਪੂਰ ਗਏ ਉਪਰੰਤ ਪਾਤਸ਼ਾਹ ਜੀ ਉਹ ਭਾਣੇ ਹਿੱਤ ਭਾਈ ਗੁਰਮੀਤ ਸਿੰਘ ਸਮੁੱਚੇ ਪਰਿਵਾਰ ਨੇ ਮਿਲ ਕੇ ਗ੍ਰਹਿ ਵਿਖੇ ਸਹਿਤ ਪਾਠਾਂ ਦੀ ਰੁਕਤਾ ਕਰਵਾਈ ਸੀ ਅੰਮ੍ਰਿਤ ਵੇਲੇ ਰੂਪ ਹੈ
ਉਪਰੰਤ ਪਾਤਸ਼ਾਹ ਜੀ ਦੇ ਪਟਾਲ ਵਿੱਚ ਗੁਰਮਤਿ ਸਮਾਗਮ ਹੋਏ, ਮਨੋਹਰ ਕੀਰਤ ਗੁਰਮਤਿ ਵਿਚਾਰਾਂ ਹੋਈਆਂ। ਪਾਤਸ਼ਾਹ ਜੀਓ ਆਈ ਸਮੁੱਚੀ ਸੰਗਤ ਦੀ ਅਰਦਾਸ ਬੇਨਤੀ, ਪਾਤਸ਼ਾਹ ਜੀ ਮਾਤਾ ਜੀ ਨੂੰ ਆਪਣੇ ਚਰਨ ਕਮਲਾਂ 'ਚ ਅਰਦਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ਣਾ, ਪਰਿਵਾਰ ਨੂੰ ਭਾਣੇ ਵਿੱਚ ਰੱਖਣਾ। ਪਾਤਸ਼ਾਹ ਜੀਓ ਗੁਰਕਾ ਦੇ ਸਿੱਖ ਪੜਦੇ ਸੰਦੇਸ਼ ਬਖ ਲਾਹੇਵੰਦ ਹੋਵਣ, ਨਾਮ ਨਾਮ ਚੜ੍ਹਦੇ ਜਦੋਂ ਕਿਤੇ ਬੁਲਾਵਾ ਆਉਂਦਾ ਉਹਦੇ ਵਿੱਚ ਇੱਕ ਵੀ ਛਿਣ ਇੱਕ ਪਲ ਜਿਹੜਾ ਉਹ ਅਦਾਰਾ ਨਹੀਂ ਮਿਲਦਾ। ਸੋ ਅੱਜ ਬਹੁਤ ਸਾਰੇ ਰਾਜਸੀ ਪਾਰਟੀਆਂ ਦੇ ਆਗੂ ਸਾਹਿਬਾਨ ਬੈਠੇ ਨੇ। ਪਾਤਸ਼ਾਹ ਜੀ ਨੇ ਬਾਣੀ ਵਿੱਚ ਦਰਜ ਕੀਤਾ ਹੈ, ਕਈ ਵਾਰ ਪਸਰਿਓ ਪਾਸਾ ਸਦਾ ਸਦਾ ਇੱਕ ਓਂਕਾਰ, ਕਈ ਵਾਰ ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਹੈ ਅਤੇ ਕਈ ਵਾਰ ਖਤਮ ਕੀਤੀ ਹੈ। ਸੋ ਪਰਿਵਾਰ ਬਾਰੇ ਦਸ ਤੋਂ ਪਹਿਲਾਂ ਬੜੇ ਵਿਸਤਾਰ ਦੇ ਨਾਲ ਦੱਸ ਦਿੱਤਾ ਗਿਆ ਹੈ। ਸੋ ਬਾਬਾ ਪ੍ਰਸ਼ਾਦ ਸਿੰਘ ਜੀ ਨੇ ਜੋ ਕਿ ਨਹਿਰੀ ਮਹਿਕਮੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਸਰਵਿਸ ਕਰਦੇ ਸਨ, ਸੋ ਉਹਨਾਂ ਨੇ ਬਹੁਤ ਲੰਮਾ ਅਰਸਾ ਇਹਨਾਂ ਦੇ ਘਰ ਰਹਿ ਕੇ ਗੁਜ਼ਾਰਿਆ। ਸੋ ਪਰਿਵਾਰ ਨੇ ਵੀ ਉਹਨਾਂ ਦੀ ਬਹੁਤ ਵੱਡੀ ਸੇਵਾ ਕੀਤੀ। ਸੋ ਪਰਿਵਾਰ ਨੂੰ ਭਾਗ ਵੀ ਪਰਮੇਸ਼ਰ ਨੇ ਲਾਏ। ਸੋ ਅੱਜ ਉਹ ਗੁਰਦੁਆਰਾ ਹੈੱਡ ਦਰਬਾਰ ਸਾਹਿਬ ਦੇ ਮੁਖੀ ਹਨ। ਉਹਨਾਂ ਵੱਲੋਂ ਜੋ ਸੰਦੇਸ਼ ਪਹੁੰਚਿਆ ਰਾਈਸ ਮਿਲ ਐਸੋਸੀਏਸ਼ਨ ਉਹਨਾਂ ਦੇ ਸੁੱਖ ਸੰਦੇਸ਼ ਪਹੁੰਚੇ ਨੇ, ਮੈਂ ਮਾਫ਼ੀ ਚਾਹੁੰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰ ਤਰਲੋਚਨ ਸਿੰਘ ਜੀ ਰੱਖੜਾ, ਸਰ ਕਰਮਜੀਤ ਸਿੰਘ ਜੀ ਰੱਖੜਾ, ਉਹ ਵੀ ਪਰਿਵਾਰ ਦੇ ਨਾਲ ਸੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ। ਉਹਨਾਂ ਸਾਰਿਆਂ ਦਾ ਧੰਨਵਾਦ, ਸਰ ਰਾਜ ਸਿੰਘ ਜੀ ਜੱਬਰ ਸਾਹਿਬ, ਸਰ ਕਾਰਜ ਸਿੰਘ ਜੀ ਸਰਪੰਚ ਸਾਹਿਬ, ਹੋਰ ਸਾਰੇ ਸਰ ਗੁਰਚਾਰ ਸਿੰਘ ਜੀ ਹਰਦੇੜੀ, ਸਾਰੇ ਸੱਜਣਾਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ।